ਆਲਮੋਸਟ 4,10,000 ਨਿਊ ਇਮੀਗ੍ਰੈਂਟਸ ਨੂੰ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇਣਗੇ। ਜਿਹੜੇ ਇੰਟਰਨੈਸ਼ਨਲ ਸਟੂਡੈਂਟ ਫਰੋਮ ਆਲ ਓਵਰ ਵਰਲਡ ਆਉਂਦੇ ਨੇ ਉਹਦੇ ਵਿੱਚੋਂ 50% ਸਿਰਫ ਇੰਡੀਆ ਤੋਂ ਹੀ ਆ ਰਹੇ ਨੇ। ਸੋ ਇਫ ਯੂ ਹੈਵ ਐਕਸਪੀਰੀਅੰਸ ਐਜ਼ ਅ ਸਕਿਲਡ ਵਰਕਰ ਤੇ ਤੁਸੀਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਅੰਦਰ 1 ਸਾਲ ਦਾ ਐਕਸਪੀਰੀਅੰਸ ਲੈ ਕੇ ਆਪਣੀ ਐਕਸਪ੍ਰੈਸ ਐਂਟਰੀ ਦੀ ਪ੍ਰੋਫਾਈਲ ਕ੍ਰੀਏਟ ਕਰ ਸਕਦੇ ਹੋ। ਹੈਲਥ ਦਾ ਸਕੋਰ, ਤੁਹਾਡੀ ਐਜੂਕੇਸ਼ਨ, ਏਜ ਤੇ ਤੁਹਾਡਾ ਐਕਸਪੀਰੀਅੰਸ। ਦੇयर ਇਜ਼ ਸਿਚੁਏਸ਼ਨ ਆਫ ਪੈਨਿਕ ਅਮੰਗਸਟ the candidates who are ready for CEC। ਕਿਤੇ ਨਾ ਕਿਤੇ ਉਹਦੇ consequences candidates ਨੂੰ ਹੀ ਚੱਲਣੇ ਪੈਣੇ ਨੇ। It was really fast and easy process। ਆਂਦੀ ਤਾਂ ਜੌਬ ਕੋਈ ਲੱਗ ਨਹੀਂ ਜਾਏਗਾ। ਸਤਿ ਸ਼੍ਰੀ ਅਕਾਲ। ਟੀਵੀ ਪੰਜਾਬ ਦੇਖ ਰਹੇ ਸਭ ਦਰਸ਼ਕਾਂ ਦਾ ਮੈਂ ਰਸ਼ਮੀਨ ਕੌਰ ਸਵਾਗਤ ਕਰਦੀ ਹਾਂ। ਆਏ ਦਿਨ ਕੈਨੇਡਾ ਵਿੱਚ ਆਉਣ ਵਾਲੇ ਇੰਡੀਅਨਸ ਦੀ ਗਿਣਤੀ ਵੱਧਦੀ ਜਾ ਰਹੀ ਹੈ। ਹਰ ਦਿਨ ਇੱਕ ਭਾਰਤੀ ਇੱਕ ਨਵਾਂ ਸੁਪਨਾ ਦੇਖ ਕੇ ਇੱਥੇ ਆਉਣ ਦੀ ਉਮੀਦ ਕਰਦਾ ਹੈ। ਫਿਰ ਉਹ ਚਾਹੇ ਸਟੂਡੈਂਟ ਵੀਜ਼ਾ ਹੋਵੇ, ਚਾਹੇ ਵਰਕ ਪਰਮਿਟ ਹੋਵੇ, ਸਪਾਊਸ ਵੀਜ਼ਾ ਹੋਵੇ ਜਾਂ ਹੋਵੇ PR। ਨੰਬਰਸ ਦੇਖੇ ਜਾਣ ਤਾਂ 2016 ਤੋਂ 2021 ਦੇ ਵਿੱਚ ਹੀ ਕੈਨੇਡਾ ਆਉਣ ਵਾਲੇ ਇੰਡੀਅਨਸ ਦੀ ਸੰਖਿਆ ਕੁਝ 2.5 ਲੱਖ ਤੋਂ ਜ਼ਿਆਦਾ ਸੀ। ਥੈਂਕਸ ਟੂ ਇਮੀਗ੍ਰੇਸ਼ਨ ਲਾਜ਼ ਆਫ ਕੈਨੇਡਾ, ਜਿਨ੍ਹਾਂ ਨੇ ਇੰਨਾ ਆਸਾਨ ਕਰ ਦਿੱਤਾ ਹੈ ਇੰਡੀਆ ਤੋਂ ਕੈਨੇਡਾ ਦਾ ਸਫ਼ਰ। ਅੱਜ ਸਾਡੇ ਨਾਲ ਮੌਜੂਦ ਨੇ ਗਗਨਪ੍ਰੀਤ ਸਿੰਘ, ਜੋ ਕਿ ਮੌਂਟਰੀਅਲ ਤੋਂ ਇੱਕ ਇਮੀਗ੍ਰੇਸ਼ਨ ਲਾਇਰ ਨੇ, ਔਰ ਆਪਾਂ ਨੂੰ ਉਹ ਦੱਸਣਗੇ ਅੱਜ ਦੇ ਇਮੀਗ੍ਰੇਸ਼ਨ ਲਾਜ਼ ਦੇ ਕੁਝ ਨਵੇਂ ਸਾਈਡਸ, ਕੀ ਨਵੇਂ ਅਪਡੇਟਸ ਹੋ ਰਹੇ ਨੇ, ਕਿਸ ਤਰ੍ਹਾਂ ਦੇ ਵੀਜ਼ਾਜ਼ ਹੁਣ ਆਸਾਨ ਨੇ ਪ੍ਰੋਸੈਸ ਕਰਨਾ। ਲੈਟਸ ਟਾਕ ਟੂ ਗਗਨ। ਸਤਿ ਸ਼੍ਰੀ ਅਕਾਲ ਗਗਨ, ਸਵਾਗਤ ਹੈ ਤੁਹਾਡਾ ਟੀਵੀ ਪੰਜਾਬ ਤੇ। ਥੈਂਕ ਯੂ ਸੋ ਮਚ। ਮਹਿਸੂਸ ਕਰ ਰਹੇ ਹੋ ਤੁਸੀਂ ਅੱਜ? ਸੋ ਮੈਂ ਬਹੁਤ ਐਕਸਾਈਟਿਡ ਮਹਿਸੂਸ ਕਰ ਰਿਹਾ, ਬਹੁਤ ਹੀ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਅੱਜ ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਕੁਐਸਚਨ ਤੋਂ। ਜੇ ਆਪਾਂ ਓਵਰਆਲ ਇਮੀਗ੍ਰੇਸ਼ਨ ਇਨ ਜਨਰਲ ਗੱਲ ਕਰੀਏ ਕੈਨੇਡਾ ਦਾ, ਤਾਂ ਕੀ ਲਾਜ਼ ਅੱਜ ਚੱਲ ਰਹੇ ਨੇ, ਕਿਸ ਤਰ੍ਹਾਂ ਦੇ ਵੀਜ਼ਾਸ ਪ੍ਰੋਸੈਸ ਹੋ ਰਹੇ ਨੇ, ਜਾਂ ਇਨ ਸ਼ਾਰਟ ਕੀ ਸਿਚੁਏਸ਼ਨ ਹੈ ਵੀਜ਼ਾਸ ਦੀ ਜਾਂ ਇਮੀਗ੍ਰੇਸ਼ਨ ਇਨ ਕੈਨੇਡਾ ਦੀ? So, if we talk about immigration in Canada, current situation is, no doubt it's slow. The processing that we are seeing right now has been doubled for what we have seen it pre-COVID. But je tusi situation di gal karo, I would say it's pretty good. Canadian immigration is able to meet their targets for every year that they have given the numbers. If we talk about the last year, je unhone kiha siga ki ਆਲਮੋਸਟ 4,10,000 ਨਿਊ ਇਮੀਗ੍ਰੈਂਟਸ ਨੂੰ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇਣਗੇ। ਦੈਨ ਦੇ ਆਰ ਟਰਾਈਂਗ ਟੂ fulfill those requirements. If we talk about future, 2023 ਦੇ ਵਿੱਚ they are giving target of getting 4,20,000 new immigrants. So ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ almost 50% of those immigrants is from the economic class, which includes our students who wants to apply for PR, the people who directly apply for PR from India or any other country, the people who are applying for PNPs, the business investors, all those comes under economic class. So je apa numbers dekhiye, the immigration Canada is doing good, but je processing time dekhiye, then there might be some delays, might be some complaints from the applicants that they have to wait for like 4 months, 5 months, even sometimes more than 6 months to get a result out for a simple application. ਜੀ ਪ੍ਰੋਸੈਸਿੰਗ ਸਲੋ, ਜਿਵੇਂ ਤੁਸੀਂ ਕਿਹਾ ਕਿ ਪ੍ਰੋਸੈਸਿੰਗ ਥੋੜੀ ਡਿਲੇਡ ਹੈ, ਆਲਦੋ ਇਮੀਗ੍ਰੇਸ਼ਨ ਲਈ ਅਪਲਾਈ ਕਰਨਾ ਠੀਕ ਹੈ ਇਸ ਟਾਈਮ ਤੇ, ਤਾਂ ਆਪਾਂ ਦੇ ਸਾਹਮਣੇ ਆਉਂਦੀ ਹੈ ਇੱਕ ਉਹ ਇਮੇਜ ਸਟੂਡੈਂਟਸ ਦੀ ਜੋ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਿਹਾ ਹੈ। ਅ ਲੋਟ ਆਫ ਸਟੂਡੈਂਟ ਇਮੀਗ੍ਰੇਸ਼ਨ ਫਾਈਲਸ ਹੈਵ ਬੀਨ ਰਿਜੈਕਟਡ, ਚਾਹੇ ਉਹਨਾਂ ਦਾ ਬੈਕਗਰਾਊਂਡ ਚੈੱਕ ਸਹੀ ਹੈ, ਉਹਨਾਂ ਦੇ ਆਇਲ ਸਕੋਰ ਅੱਛੇ ਨੇ, ਉਹਨਾਂ ਦੇ ਡਾਕੂਮੈਂਟਸ ਇਨ ਪਲੇਸ ਨੇ, ਫਿਰ ਵੀ ਸਟੂਡੈਂਟਸ ਨੂੰ ਰਿਜੈਕਸ਼ਨ ਫੇਸ ਕਰਨਾ ਪੈ ਰਿਹਾ ਹੈ। ਇਸ ਚੀਜ਼ ਦਾ ਕੋਈ ਖਾਸ ਕਾਰਨ? So ਜਿਵੇਂ ਤੁਸੀਂ in your introduction you said that the number of students coming to Canada only from India have doubled in last 5 years. ਜਦੋਂ 2016-17 ਤੋਂ ਦੇਖੋ ਤੇ ਹੁਣ ਤੱਕ ਦੇਖੋ, the numbers has increased from around 1.5 lakhs to 3 lakhs. ਤੇ ਜੇ ਤੁਸੀਂ ਆਪਣੇ ਸਟੈਟਸ ਦੇਖੋ, ਜਿਹੜੇ ਇੰਟਰਨੈਸ਼ਨਲ ਸਟੂਡੈਂਟ ਫਰੋਮ ਆਲ ਓਵਰ ਵਰਲਡ ਆਉਂਦੇ ਨੇ ਉਹਦੇ ਵਿੱਚੋਂ 50% ਸਿਰਫ ਇੰਡੀਆ ਤੋਂ ਹੀ ਆ ਰਹੇ ਨੇ, followed by China and other countries. So when the number increases, the immigration ਦੀ ਵੀ ਕੁਝ ਜ਼ਿੰਮੇਦਾਰੀ ਬਣਦੀ ਹੈ that they have to refine their screening processes, because in past there has been some cases ਜਿਹਦੇ ਵਿੱਚ
I don't know, some students tried to get a visa using fake documents, counterfeited certificates, tweaking their IELTS results. They kuch cases the samne aaye sige recently that when the border officer tried to talk to them about their studies, they were not able to answer correctly. They were not able to give the satisfactory answers. So ਇਹ ਫਿਰ ਥੋੜਾ ਜਾਇਜ਼ ਵੀ ਬਣਦਾ ਉਹਨਾਂ ਵੱਲੋਂ ਕਿ they have to start refining their screening processes, and it will result in rejections and a higher processing time. So ਕਿਤੇ ਨਾ ਕਿਤੇ ਮੈਂ ਸਮਝਦਾ ਕਿ ਇਹ ਜ਼ਰੂਰੀ ਵੀ ਹੈਗਾ, because it will be very in a kind of injustice for the students who are working very hard and getting everything right than the person who is trying to get into using the fake documents. So ਇਹ ਕਿਤੇ ਨਾ ਕਿਤੇ ਤੁਹਾਡੇ ਲਈ long run 'ਚ ਫਾਇਦੇਮੰਦ ਵੀ ਹੋ ਸਕਦਾ। ਜੀ, ਤੇ ਮਤਲਬ ਇਹ ਹੈ ਕਿ ਕੈਨੇਡਾ ਆਉਣ ਦੀ ਮਾਰੀ 'ਚ ਡਾਕੂਮੈਂਟਸ ਨਾ ਤੁਸੀਂ ਫੇਕ ਬਣਾਓ, ਕਿਉਂਕਿ ਇੱਕ ਵਾਰੀ ਜੇ ਰਿਜੈਕਸ਼ਨ ਆ ਗਿਆ ਤਾਂ ਤੁਸੀਂ ਇੱਕ ਲੌਂਗ ਪੀਰੀਅਡ ਆਫ ਟਾਈਮ ਲਈ ਮੈਨੂੰ ਲੱਗਦਾ ਕਿ ਨਹੀਂ ਅਪਲਾਈ ਕਰ ਸਕਦੇ। ਕੁਝ ਇੱਦਾਂ ਦਾ ਵੀ ਹੈ? ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ। if everything you have is right, so ਤੁਹਾਡਾ ਰਿਜੈਕਸ਼ਨ ਆ ਵੀ ਜਾਂਦਾ by chance, so ਰੱਬ ਨਾ ਕਰੇ you get a rejection on your study permit, you can apply the very next day if you have the right documents. So it's just that we need to satisfy the officer of whatever thing he has rejected us on. So for example, if he has rejected us on the type of study we are doing, if it's not relevant to what we did in India or what experience we already have, then ਆਪਾਂ ਨੂੰ ਸੋਚਣਾ ਚਾਹੀਦਾ ਕਿ ਆਪਾਂ ਸ਼ਾਇਦ ਉਹ ਵਾਲੀ ਪੜ੍ਹਾਈ ਲਈਏ and then reapply ਕਰੀਏ। If there is an issue of finances, if you don't have enough money and the officer is not satisfied that you will be able to pay your fees and living expenses in Canada, then I think the student should think about showing or getting more financial support before reapplying. So ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਤੁਹਾਨੂੰ ਇੱਕ ਵਾਰ ਰਿਜੈਕਸ਼ਨ ਆ ਗਈ ਹੈ then your file is ਹਮੇਸ਼ਾ ਲਈ ਖਰਾਬ ਹੋ ਗਈ ਹੈ ਜਾਂ ਤੁਸੀਂ ਰੀਅਪਲਾਈ ਨਹੀਂ ਕਰ ਸਕਦੇ। You can reapply the very next day, given that you satisfy the officer very well the next time you do it. ਮਤਲਬ ਕਿ ਮੇਕ ਸ਼ੋਰ ਕਿ ਤੁਹਾਡੇ ਜਿੰਨੇ ਡਾਕੂਮੈਂਟਸ ਨੇ ਉਹ ਓਰੀਜਨਲ ਨੇ, ਇਨ ਪਲੇਸ ਨੇ, ਔਰ ਕੈਨੇਡੀਅਨ ਇਮੀਗ੍ਰੇਸ਼ਨ ਆਫਿਸਰਸ ਦੀ ਰਿਕੁਆਇਰਮੈਂਟਸ ਦੇ ਹਿਸਾਬ ਨਾਲ ਨੇ। ਹੁਣ ਆਪਾਂ ਜੇ ਮੂਵ ਔਨ ਕਰੀਏ ਟੂ ਦੋਜ਼ ਸਟੂਡੈਂਟਸ ਜੋ ਆਲਰੇਡੀ ਕੈਨੇਡਾ 'ਚ ਨੇ ਤੇ ਬੜੇ ਟਾਈਮ ਤੋਂ PR ਅਪਲਾਈ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਐਂਡ ਕਈ ਬਹੁਤ ਐਸੇ ਸਟੂਡੈਂਟਸ ਨੇ ਜਿਨ੍ਹਾਂ ਦੀਆਂ PR ਫਾਈਲਸ ਆਲਰੇਡੀ ਇਨ ਪ੍ਰੋਸੈਸ ਹੈ। ਨਾਓ ਇਹ ਕੀ ਹੋ ਰਿਹਾ ਕਿ ਕੁਝ ਲੋਕਾਂ ਦਾ ਸਟੂਡੈਂਟ ਵੀਜ਼ਾ ਖਤਮ ਹੋਣ ਨੂੰ ਆ ਰਿਹਾ, PR ਤੇ ਕੋਈ ਅਪਡੇਟ ਨਹੀਂ ਆ ਰਿਹਾ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਚੱਲ ਰਹੀ ਹੈ ਪ੍ਰੋਸੈਸਿੰਗ, ਕੀ ਉਮੀਦ ਕੀ ਕੀਤੀ ਜਾ ਸਕਦੀ ਹੈ ਆਉਣ ਵਾਲੇ ਟਾਈਮ 'ਚ? If we talk about students in Canada, workers in Canada who are trying to apply for PR, so the ਸਭ ਤੋਂ ਪਹਿਲਾ ਆਪਸ਼ਨ ਜਿਹੜਾ ਸਾਹਮਣੇ ਆਉਂਦਾ ਹੈ it's express entry. So if you have experience as a skilled worker, ਤੇ ਤੁਸੀਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਅੰਦਰ 1 ਸਾਲ ਦਾ ਐਕਸਪੀਰੀਅੰਸ ਲੈ ਕੇ ਆਪਣੀ ਐਕਸਪ੍ਰੈਸ ਐਂਟਰੀ ਦੀ ਪ੍ਰੋਫਾਈਲ ਕ੍ਰੀਏਟ ਕਰ ਸਕਦੇ ਹੋ। ਤਾਂ ਉਹਦੇ ਜਿਹੜੇ ਮੇਨ ਫੈਕਟਰਸ ਹੁੰਦੇ ਆ ਉਹ ਹੁੰਦਾ ਤੁਹਾਡਾ ਆਇਲਸ ਦਾ ਸਕੋਰ, ਤੁਹਾਡੀ ਐਜੂਕੇਸ਼ਨ, ਏਜ ਤੇ ਤੁਹਾਡਾ ਐਕਸਪੀਰੀਅੰਸ। ਸੋ ਇਹ ਜਿਹੜੇ ਤੁਹਾਡੇ ਮੇਨ 4 ਮੇਜਰ ਫੈਕਟਰਸ ਨੇ, ਇਹਨਾਂ ਤੁਹਾਡਾ ਜਿਹੜਾ CRS ਸਕੋਰ ਡਿਟਰਮਾਈਨ ਹੁੰਦਾ। The other part of the students or workers who wish to apply for non-express entry will look for PNP options. So ਜਿਹਦੇ ਵਿੱਚ you have to start looking for provinces ਜਿਹਦੇ ਨਾਲ ਤੁਹਾਡੀ requirements align ਹੁੰਦੀਆਂ। For example, ਤੁਹਾਡਾ experience ਕਿੱਥੇ ਜ਼ਿਆਦਾ count ਹੋਏਗਾ। So some of the provinces will take NOC C and D experiences. For example, Prince Edward Island 'ਚ ਸਿਰਫ 6 ਮਹੀਨੇ NOC C ਤੇ D ਤੇ ਕੰਮ ਕਰਨ ਤੇ ਤੁਸੀਂ PNP ਅਪਲਾਈ ਕਰ ਸਕਦੇ ਹੋ, whereas Nova Scotia, New Brunswick ਦੇਖੀਏ ਤਾਂ 1 ਸਾਲ ਕੰਮ ਕਰਨਾ ਪੈਂਦਾ। So then each province will have a different requirement. So ਫਿਰ ਉਹਨਾਂ ਦੇ ਇਸ ਕੈਟਾਗਰੀ ਦੇ ਅੰਡਰ ਫਾਈਲ ਲੱਗ ਜਾਂਦੀ ਹੈ। Then comes the family class and other people who apply for PR from inside Canada. For example, ਜੇ ਕਿਸੇ ਦਾ ਵਿਆਹ ਹੋ ਜਾਂਦਾ ਉਹ ਸਟੱਡੀ ਪਰਮਿਟ ਤੇ ਸੀਗਾ and then they marry somebody who is a citizen or a PR, so directly ਫਿਰ family class ਦੇ ਅੰਡਰ ਚੱਲ ਜਾਂਦੇ ਆ। They don't have to go through all the economic class processes. ਓਕੇ, ਤੇ ਜੇ ਆਪਾਂ ਇਹਦੇ 'ਚੋਂ PNP ਦੀ ਗੱਲ ਕਰੀਏ, ਤੁਸੀਂ ਕੁਝ 2-3 ਪ੍ਰੋਵਿੰਸਿਸ ਦਾ ਨਾਮ ਲਿਆ ਜਿੱਥੇ ਕਿ ਤੁਸੀਂ ਕਿਹਾ ਈਜ਼ੀਲੀ ਪ੍ਰੋਸੈਸ ਹੋ ਜਾਂਦਾ ਹੈ। ਜੇ ਆਪਾਂ ਇੱਕ ਇਨ ਜਨਰਲ ਪਿਕਚਰ ਦੇਖੀਏ ਫॉर ਪੀਪਲ ਹੂ ਆਰ ਇਨ BC ਜਾਂ ਓਨਟਾਰੀਓ ਜਾਂ ਮੈਨੀਟੋਬਾ, ਤੇ ਉਹਨਾਂ ਵਾਸਤੇ ਤੁਸੀਂ ਕੀ ਐਡਵਾਈਸ ਕਰਨਾ ਚਾਹੋਗੇ PNP ਅਪਲਾਈ ਕਰਨ ਲਈ? ਸੋ ਜਿਹੜੇ ਵੀ ਸਟੂਡੈਂਟਸ ਇਹਨਾਂ ਪ੍ਰੋਵਿੰਸਿਸ ਦੇ ਵਿੱਚ ਹੁੰਦੇ ਨੇ, ਸਭ ਤੋਂ ਪਹਿਲਾਂ ਤੁਸੀਂ
ਜਿਹੜੀ ਚੀਜ਼ 'ਤੇ ਧਿਆਨ ਦੇਣਾ ਹੁੰਦਾ ਹੈ that would be the recent graduate program. So almost ਸਾਰੀਆਂ provinces ਦੇ ਅੰਡਰ ਇਹ ਪ੍ਰੋਗਰਾਮ ਹੁੰਦਾ ਹੈ. Not saying every province totally have it, but almost ਸਾਰੀ provinces they give an option to recent graduates to apply for PNP. So for example, ਜੇ ਤੁਸੀਂ BC ਦੇ ਵਿੱਚੋਂ ਤੁਸੀਂ ਉੱਥੋਂ ਦੀ ਪੜ੍ਹਾਈ ਲਿੱਤੀ ਹੈ, ਤੁਸੀਂ ਫਿਰ ਐਜ਼ ਅ ਰੀਸੈਂਟ ਗ੍ਰੈਜੂਏਟ ਇਨ BC ਉਹਦੇ ਵਿੱਚ PNP ਦੀ ਫਾਈਲ ਕ੍ਰੀਏਟ ਕਰ ਸਕਦੇ ਹੋ. ਸੇਮ ਥਿੰਗ goes with Alberta. Same thing happens in New Brunswick, Nova Scotia. So all these provinces have extensive programs for the students who are graduated from a public funded institute in their provinces. So ਇਹ ਕਾਫੀ ਫਾਇਦੇਮੰਦ ਹੋ ਜਾਂਦਾ ਕਿਉਂਕਿ ਤੁਸੀਂ already ਆਪਣਾ time spend ਕਰ ਚੁੱਕੇ ਹੋ, and you should claim for those points, and you should apply for PNP in that province. It will be easier. ਜਦ ਕਿ ਕੋਈ ਦੂਸਰਾ ਬੱਚਾ ਜਾਂ ਕੋਈ ਸਟੂਡੈਂਟ ਹੀ ਕਮਸ ਇਨ ਟੂ ਦੈਟ ਪ੍ਰੋਵਿੰਸ ਆਫਟਰ ਹੀ ਕੰਪਲੀਟਡ ਹਿਜ਼ ਐਜੂਕੇਸ਼ਨ, ਸੋ ਉਹਦੇ ਲਈ ਉਹ ਇੰਨਾ ਫਾਇਦੇਮੰਦ ਨਹੀਂ ਹੋਊਗਾ ਜਿੰਨਾ ਜਿਹੜਾ ਬੱਚੇ ਨੇ ਉੱਥੇ ਰਹਿ ਕੇ ਪੜ੍ਹਾਈ ਕੀਤੀ ਉਹਦੇ ਲਈ ਹੋਏਗਾ. ਓਕੇ, ਤਾਂ ਕਹਿਣ ਦਾ ਮਤਲਬ ਹੈ ਕਿ ਹਰ ਪ੍ਰੋਵਿੰਸ ਦੇ ਆਪਣੇ ਇੱਕ PNP ਲਾਜ਼ ਨੇ ਜਿਹਨੂੰ ਫੋਲੋ ਕਰਕੇ ਤੁਸੀਂ ਉੱਥੇ PR ਅਪਲਾਈ ਕਰ ਸਕਦੇ ਹੋ. ਆਈ ਥਿੰਕ ਉਹ ਇੱਕ ਆਪਣਾ ਡਿਫਰੈਂਟ ਟੌਪਿਕ ਹੋ ਜਾਊਗਾ ਜਿਹਦੇ ਬਾਰੇ ਆਪਾਂ ਡੀਟੇਲ 'ਚ ਗੱਲ ਕਰ ਸਕਦੇ ਹਾਂ ਪ੍ਰੋਬੇਬਲੀ ਨੈਕਸਟ ਟਾਈਮ. ਅਤੇ ਆਪਾਂ ਨੈਕਸਟ ਕੁਐਸਚਨ ਵੱਲ ਵੱਧਦੇ ਹਾਂ. ਤਾਂ CEC ਦੀ ਗੱਲ ਕਰ ਰਹੇ ਸੀ ਤੁਸੀਂ, ਕੈਨੇਡੀਅਨ ਐਕਸਪੀਰੀਅੰਸ ਕਲਾਸ, ਅਤੇ ਜਿਹੜਾ ਡਿਲੇ ਬਾਕੀ PR ਐਪਲੀਕੇਸ਼ਨ 'ਚ ਦੇਖਿਆ ਜਾ ਰਿਹਾ ਜਾਂ ਸਟੂਡੈਂਟ ਐਪਲੀਕੇਸ਼ਨ 'ਚ ਦੇਖਿਆ ਜਾ ਰਿਹਾ, ਸੇਮ ਇਜ਼ ਵਿਦ CEC. ਚਾਹੇ ਤੁਹਾਡੇ ਕੋਲ ਇੱਥੋਂ ਦਾ ਕਿੰਨਾ ਹੀ ਲੰਬਾ ਵਰਕ ਐਕਸਪੀਰੀਅੰਸ ਹੈ, ਦੇਅਰ ਫਾਈਲਸ ਆਰ ਸਟਿਲ ਸਟਕ. ਸੋ ਤੁਸੀਂ ਇਹਨਾਂ ਲੋਕਾਂ ਨੂੰ ਕੀ ਐਡਵਾਈਸ ਕਰਨਾ ਚਾਹੋਗੇ? ਇਜ਼ ਇਟ ਬਿਕਾਜ਼ ਆਫ ਦੇਅਰ CRS ਸਕੋਰ, ਔਰ ਇਜ਼ ਇਟ ਬਿਕਾਜ਼ ਆਫ ਸਮ ਅਦਰ ਫੈਕਟਰ ਜੋ ਅਫੈਕਟ ਕਰ ਰਿਹਾ ਹੈ, ਜਾਂ ਤੁਸੀਂ ਸਕੋਰ ਇੰਪਰੂਵਮੈਂਟ 'ਤੇ ਕੁਛ ਟਿਪਸ ਦੇਣਾ ਚਾਹੋ ਇਹਨਾਂ ਨੂੰ, ਤਾਂ ਕਾਫੀ ਅੱਛਾ ਲੱਗੇਗਾ ਸਾਡਾ. ਸੋ CEC ਦੇ ਨਾਲ ਕੀ ਹੋਇਆ, ਇੱਕ ਬੜੀ ਅਨਫੋਰਚੂਨੇਟਲੀ ਚੀਜ਼ ਹੋ ਗਈ ਕਿ ਉਹਨਾਂ ਨੇ ਆਪਣੇ ਜਿਹੜੇ CEC ਦੇ ਰਿਜ਼ਲਟ ਸੀਗੇ, ਦ ਕੱਟ ਆਫ ਸੀਗੀਆਂ, ਉਹ ਐਟਲੀਸਟ 10 ਕੁ ਮਹੀਨੇ ਲਈ ਬੰਦ ਕਰਤੀਆਂ. ਠੀਕ ਹੈ, ਉਹਦੇ ਕਰਕੇ ਕੀ ਹੋਇਆ ਕਿ ਜੋ ਬੈਕਲੌਗ ਸੀ ਉਹ ਕਾਫੀ ਇੰਕਰੀਜ਼ ਹੋ ਗਿਆ. ਦ ਸਟੂਡੈਂਟਸ ਹੂ ਵਰ ਪਲੈਨਿੰਗ ਟੂ ਅਪਲਾਈ ਲਾਸਟ ਈਅਰ ਇਨ November 2021, so they were ready to apply for express entry, so they had created their profiles and they had to wait until say September October of 2022 to get their files picked up. So ਉਹਦੇ ਕਰਕੇ there was a huge backlog that was created. So as a result, ਜਦੋਂ results CRS score ਦੇ cut offs ਆਉਣੇ ਸ਼ੁਰੂ ਹੋਏ, it was high, it was above 500, it was initially 550, then gradually it decreased and came to 490 and then lower than that. So ਉਹ ਹੈਗਾ ਕਿ ਉਹਦੇ ਕਰਕੇ ਕਾਫੀ ਜ਼ਿਆਦਾ ਇੱਕ ਤਾਂ there is situation of panic amongst the candidates who are ready for CEC, because ਜੋ ਤੁਸੀਂ ਦੇਖੋ ਜਿਹੜਾ ਇੱਕ ਆਮ ਕੈਂਡੀਡੇਟ ਹੈ ਜਿਹਨੇ ਫੋਰ ਐਗਜ਼ਾਮਪਲ ਬੈਚਲਰਸ ਕੀਤੀ ਹੋਈ ਹੈ ਅਤੇ ਇੱਥੇ ਆ ਕੇ ਡਿਪਲੋਮਾ ਕੀਤਾ ਹੈ, ਦੈਨ ਦੇ ਸਕੋਰਡ ਗੁੱਡ ਇਨ IELTS, ਦੇ ਲਾਈ ਸਮਵੇਅਰ ਬਿਟਵੀਨ 450 and 470. ਸੋ ਉਹ ਬੱਚੇ ਹਾਲੇ ਤੱਕ ਵੇਟ ਕਰ ਰਹੇ ਨੇ, ਐਂਡ ਦੈਟਸ ਦ ਮੇਜਰ ਪੋਰਸ਼ਨ ਆਫ ਦ ਕੈਂਡੀਡੇਟਸ ਹੂ ਆਰ ਵੇਟਿੰਗ ਫਰੋਮ ਇਨਸਾਈਡ ਕੈਨੇਡਾ. ਕਿਉਂਕਿ ਤੁਸੀਂ ਮੋਸਟਲੀ ਦੇਖੋ ਸਟੂਡੈਂਟਸ ਕੀ ਕਰਦੇ ਨੇ, ਦੇ ਡੂ ਦੇ ਬੈਚਲਰਸ ਐਂਡ ਦੈਨ ਦੇ ਕਮ ਫॉर ਪੋਸਟ ਗ੍ਰੈਡ ਡਿਪਲੋਮਾਸ, and the masters are very less. So ਉਹ 1 ਸਾਲ ਦਾ ਐਕਸਪੀਰੀਅੰਸ ਲੈ ਲੈਂਦੇ ਨੇ and then they try to get into express entry. So ਉਹ ਮੇਜਰ ਪੋਰਸ਼ਨ ਹਾਲੇ ਵੀ ਵੇਟ ਕਰ ਰਿਹਾ. Apart from that being said, ਕਿ ਜਿਹੜਾ ਪ੍ਰੋਸੈਸਿੰਗ ਟਾਈਮ ਸੀ, there has been delays. ਇੱਕ ਤਾਂ ਉਹ ਬੰਦ ਰਿਹਾ ਕਾਫੀ ਦੇਰ ਲਈ, ਦੂਸਰਾ now when they have opened it, they are picking less number of candidates every time. So ਉਹ ਉਨਾ ਨੰਬਰ ਨਹੀਂ ਚੱਕ ਪਾ ਰਹੀ, ਜਿਹਦੇ ਨਾਲ ਉਹ ਪੂਰਾ ਜੋ ਐਕਸਪੈਕਟੇਸ਼ਨ ਸੀਗੀਆਂ ਕੈਂਡੀਡੇਟਸ ਦੀਆਂ ਕਿ ਅਸੀਂ ਸੋ ਪੜ੍ਹਾਈ ਤੋਂ ਬਾਅਦ 1 ਸਾਲ ਕੰਮ ਕਰਾਂਗੇ, ਦੈਨ ਵਿਦ ਇਨ ਅਨਦਰ ਈਅਰ ਦੇ ਵਿਲ ਹੈਵ ਦੇ PR, ਉਹ ਉਹਨਾਂ ਦੀ ਐਕਸਪੈਕਟੇਸ਼ਨਸ ਬਿਲਕੁਲ ਪੂਰੀਆਂ ਨਹੀਂ ਹੋ ਰਹੀਆਂ. ਦੇ ਆਰ ਕੁਝ ਕੈਂਡੀਡੇਟਸ ਇੱਦਾਂ ਨੇ, ਦੇ ਹੈਵ ਕੰਪਲੀਟ ਦੇ 2 years of experiences ਐਂਡ ਸਟਿਲ ਉਹਨਾਂ ਦੀ ਫਾਈਲ ਹਲੇ ਪੂਲ 'ਚ ਹੈਗੀ ਹੈ. ਸੋ ਦੀਜ਼ ਆਰ ਦ ਥਿੰਗਸ ਦੈਟ ਯੂ ਹੈਵ ਟੂ ਕੰਸੀਡਰ ਕਿ ਹੁਣ ਜੋ ਬੰਦ ਰਿਹਾ ਉਹਦੇ ਕਰਕੇ ਕਿਤੇ ਨਾ ਕਿਤੇ ਉਹਦੇ ਕੌਨਸੀਕੁਐਂਸਿਸ ਕੈਂਡੀਡੇਟਸ ਨੂੰ ਹੀ ਚੱਲਣੇ ਪੈਣੇ ਨੇ. ਹਾਂਜੀ ਬਿਲਕੁਲ, ਇੰਨਾ ਹਿਊਜ ਬੈਕਲੌਗ ਹੈ ਐਪਲੀਕੇਸ਼ਨਸ 'ਚ. ਨੋ ਵੰਡਰ ਕਿੰਨੇ ਸਾਰੇ ਲੋਕ ਦੁਨੀਆ ਭਰ ਤੋਂ ਇੱਥੇ ਆਉਣ ਨੂੰ ਚਾਹ ਰਹੇ ਨੇ, ਕਿਉਂਕਿ ਲਾਈਫ ਸਟਾਈਲ ਬਹੁਤ ਅੱਛਾ ਆਫਰ ਕਰਦੇ, ਐਜੂਕੇਸ਼ਨ ਬਹੁਤ ਅੱਛੀ ਆਫਰ ਕਰਦਾ ਹੈ ਕੈਨੇਡਾ. ਦੈਟ ਬੀਇੰਗ ਦੈਟ, ਇੱਕ ਹੋਰ ਜੋ ਪੋਪੂਲਰ ਟਰਮ ਅੱਜ ਕੱਲ੍ਹ ਚੱਲ ਰਹੀ ਹੈ CIC ਵੱਲੋਂ, ਉਹ ਹੈ TR to PR. ਦੇ ਹੈਵ ਮੇਡ ਇਟ ਕੁਆਇਟ ਪੋਪੂਲਰ, ਬਟ ਹਾਲੇ ਤੱਕ ਮੈਨੂੰ ਪ੍ਰੋਪਰ ਆਈਡੀਆ ਨਹੀਂ ਹੈ ਇਹਦੇ ਬਾਰੇ ਕਿ ਵਾਟ ਇਜ਼ ਇਟ ਐਂਡ ਹਾਊ ਡੂ ਯੂ ਗੈਟ ਦੇਅਰ.
Okay. Before I go there, I would really want to address the previous question about increasing your score in CRS. So ਇਹਦੇ ਵਿੱਚ ਕੀ ਹੈ ਕਿ ਜਿਹੜਾ ਤੁਸੀਂ ਐਕਸਪ੍ਰੈਸ ਐਂਟਰੀ ਦਾ ਪ੍ਰੋਫਾਈਲ ਹੈ, the only factor that is in your hand and is fast is IELTS score or English proficiency score. So ਜੇ ਤੁਸੀਂ English 'ਚ improve ਕਰ ਲੈਂਦੇ ਹੋ with time, that could jump your score for around 30-40 points easily. For example, if somebody has 6 each band and he goes for say 7 each, he can easily increase 20 to 30 points. And if he goes for 777 8, the difference would be huge. Somebody can go from 420 to 470 with just IELTS score. So मैं ज़्यादातर अपने clients ਨੂੰ ਵੀ जो मैंने consult ਕਰਦੇ ਨੇ, I really recommend them कि ਤੁਸੀਂ IELTS ਤੇ ਕੰਮ ਕਰੋ, because experience lena would be like waiting for 1 year just for from 45 to say 57 points. So it's not a very fast process. Getting a higher education is also not very fast. You will be doing masters and spending 2 years of your time. Then age will be increasing every year, so it can start after 30th of age, 30 years of age, you will start decreasing your points. So only thing that's in your hand right now and as fast as its IELTS score. So sub candidates know a recommendation that if they have free time, if they know that they're going to wait for CRS score to come at their cutoffs, they should start working on their language proficiencies. ਓਕੇ ਤਾਂ ਬੇਸਿਕਲੀ ਆਈਲ ਸਕੋਰ ਹੈ ਜੋ ਮੈਟਰ ਕਰਦਾ ਸਭ ਤੋਂ ਜ਼ਿਆਦਾ, ਕਿਉਂਕਿ 777 ਇਹਨਾਂ ਦੀ ਬੇਸਿਕ ਰਿਕੁਆਇਰਮੈਂਟ ਹੈ. ਐਨੀਥਿੰਗ ਕਲੋਜ਼ ਟੂ ਇਟ ਵੁੱਡ ਡੈਫੀਨੇਟਲੀ ਬੂਸਟ ਯੋਰ CRS, ਰਾਈਟ? Exactly. No, it's not a basic requirement. It's a recommended thing. Basic requirement, I would say, is like 6 each. Je tusi, at least decently score karna chahne ho. But then again, recommendation would be 777 8. And then I could come to TR to PR. So ये 2 साल पहले ही term introduce हुई है. Although it's always TR to PR, हमेशा बंदा temporary resident to permanent resident जाता है. But then they extensively came up with a program that was called TR to PR pathway. So ਇਹਦੇ ਵਿੱਚ 3 streams ਸੀਗੀਆਂ. One was for the recent graduates. So anybody who recently graduated and has a job, that was all, and English proficiency. And then they asked for PCC and medical. They would be able to apply for PR directly. So ਬੱਚਿਆਂ ਨੇ ਜੋ ਉਹਨਾਂ ਨੇ recently graduate ਹੋਏ ਸੀਗੇ, they applied for the work permit. They had their documents ready. So ਉਹਨਾਂ ਨੂੰ ਸਿਰਫ ਆਪਣਾ IELTS ਦੇਣਾ ਸੀ. They should get their medical done and PCC done, and then that's it. They were able to apply for the PR, and almost 40,000 students did that. And it was really fast and easy process. The second stream was essential workers, ਜਿਹਦੇ ਵਿੱਚ list of occupations ਸੀਗੀਆਂ that they came out with. ਜੇ ਤੁਸੀਂ ਉਹਦੇ ਵਿੱਚ 1 ਸਾਲ ਦਾ experience ਆਪਣਾ ਲਿੱਤਾ ਹੋਇਆ, then you were eligible to apply for PR directly, given that the medical, PCC, your work permit and everything is in place. Third was for these ਮੈਡੀਕਲ ਵਰਕਰਸ ਜਿਹੜੇ ਹਸਪੀਟਲਸ ਜਾਂ ਮੈਡੀਕਲ ਲਾਈਨ ਦੇ ਵਿੱਚ ਕੰਮ ਕਰ ਰਹੇ ਸੀਗੇ, ਠੀਕ ਹੈ. ਸੋ ਇਹਦੇ ਇਲਾਵਾ 3 ਹੋਰ ਸੇਮ ਪੋਜੀਸ਼ਨਸ ਸੀਗੀਆਂ, ਰੀਸੈਂਟ ਗ੍ਰੈਜੂਏਟ, ਐਸੈਂਸ਼ੀਅਲ ਵਰਕਰ ਐਂਡ the frontline workers who were francophones, who were speaking French, in which there was no limit of number of candidates. So ਉਹਨਾਂ ਨੇ ਉਹਦੇ ਕੋਈ ਲਿਮਿਟ ਨਹੀਂ ਲਾਈ ਸੀਗੀ. However, there were like 4-5,000 candidates who applied under as a francophone. ਇਹਦੇ ਬਾਰੇ ਥੋੜੀ ਜਾਣਕਾਰੀ ਮੈਨੂੰ ਜ਼ਿਆਦਾ, ਕਿਉਂਕਿ ਮੈਂ ਮੌਂਟਰੀਅਲ ਰਹਿਣਾ, ਸੋ ਮੋਸਟਲੀ francophones are from Montreal. ਸੋ ਇਹ ਸੀਗਾ TR to PR ਅੱਜ ਤੱਕ ਦਾ ਸਭ ਤੋਂ ਫਾਸਟ ਤੇ ਸਭ ਤੋਂ ਈਜ਼ੀ ਪ੍ਰੋਸੈਸ ਟੂ ਗੈਟ ਅ PR. ਤਾਂ ਮਤਲਬ ਇਹ ਐਗਜ਼ਿਸਟਿੰਗ ਸੀ ਕਾਫੀ ਟਾਈਮ ਤੋਂ, ਬਟ ਜਦੋਂ ਇਹਨਾਂ ਨੇ ਸਟਰੀਮਸ ਕੱਢੀਆਂ ਇਟ ਬਿਕੇਮ ਮੋਰ ਪੋਪੂਲਰ. ਅਤੇ ਆਪਾਂ ਜੇ ਅਗਲੀ ਗੱਲ ਕਰੀਏ, ਆਪਾਂ ਨੇ ਸਟੂਡੈਂਟ ਵੀਜ਼ਾ ਡਿਸਕਸ ਕਰ ਲਏ, CEC ਕਰ ਲਏ, PR ਕਰ ਲਿਆ, PNP ਕਰ ਲਿਆ. ਇੱਕ ਜੋ ਮੇਜਰ ਇੰਪੋਰਟੈਂਟ ਚੀਜ਼ ਵੀਜ਼ਾ ਜੋ ਰਹਿ ਗਿਆ ਹੈ ਉਹ ਹੈ ਸਪਾਊਸਲ ਵੀਜ਼ਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜੋ ਉੱਥੋਂ ਵਿਆਹ ਕਰਕੇ ਇੱਥੇ ਆਉਂਦੇ ਨੇ ਜਾਂ ਇੱਥੇ ਦੇ PR ਦੇ ਨਾਲ ਵਿਆਹ ਕਰਦੇ ਨੇ. ਤਾਂ ਉਹ ਸਪਾਊਸਲ ਵੀਜ਼ਾ ਕਿੱਦਾਂ ਅਪਲਾਈ ਕੀਤਾ ਜਾ ਸਕਦਾ, ਕੀ ਕ੍ਰਾਈਟੇਰੀਆਜ਼ ਨੇ, ਐਂਡ ਅੱਜ ਦੇ ਟਾਈਮ ਤੇ ਕੀ ਸਿਚੁਏਸ਼ਨ ਹੈ ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਸਾਨੂੰ. ਬਿਲਕੁਲ. ਸੋ I would start with the spouses of students. ਸੋ ਸਭ ਤੋਂ ਪਹਿਲਾਂ ਤਾਂ ਹੈ ਕਿ ਜਿਹੜੇ ਤਾਂ ਸਟੂਡੈਂਟਸ ਇੱਥੇ ਆ ਜਾਂਦੇ ਨੇ, ਜੇ ਉਹਨਾਂ ਦਾ ਵਾਈਫ ਜਾਂ ਹਸਬੈਂਡ ਪਿੱਛੇ ਇੰਡੀਆ ਹੈਗਾ,
ਜੀ ਤੇ ਉਹਨਾਂ ਦਾ ਉਹ ਵਰਕ ਪਰਮਿਟ ਅਪਲਾਈ ਕਰ ਸਕਦੇ ਨੇ, ਓਪਨ ਵਰਕ ਪਰਮਿਟ। ਜੀ They just have to prove that they are a full-time student enrolled in a DLI, in a designated learning institute. So ਜੇ ਤਾਂ ਉਹਨਾਂ ਦੀ ਇਹ ਰਿਕੁਆਇਰਮੈਂਟਸ ਪੂਰੀ ਹੋ ਜਾਂਦੀ ਹੈ, then they can their husband or wife can apply for a open work permit. ਜੇ ਤੁਸੀਂ ਸਟੂਡੈਂਟ ਹੋ then ਫਾਈਨੈਂਸਿਸ ਦਾ ਥੋੜ੍ਹਾ ਜਿਹਾ ਫੈਕਟਰ ਇਹਦੇ 'ਚ ਆ ਜਾਂਦਾ ਹੈ, because you are a student, you have to prove that you will be paying your fees and living expenses. On top of it, your husband or wife will be here, and then they also need a settlement fund, because आंधी तो जॉब कोई लग नहीं जाएगा. ਜੀ ਬਿਲਕੁਲ So if to show that you have enough money to settle before the spouse starts working full time. So ਇਹਦੇ ਵਿੱਚ ਆ ਜਾਂਦਾ. Then second category is spouses of international workers. So ਜੇ ਤੁਹਾਡੇ ਕੋਲ open work permit ਜਾਂ closed work permit ਹੈਗਾ and you are in a skilled job, ਜੋ ਪਹਿਲਾਂ ਨੌਕ ਉਹ A ਤੇ B ਸੀਗਾ, ਹੁਣ tier 0 1 2 3 ਹੋ ਗਿਆ, ਤੇ ਜੇ ਤੁਹਾਡੀ ਉਹਦੇ ਵਿੱਚ ਜੋਬ ਹੈਗੀ ਹੈ then your spouse is eligible for a open work permit, ਤੇ ਤੁਹਾਨੂੰ ਕੈਨੇਡਾ ਦੇ ਵਿੱਚ ਜੁਆਇਨ ਕਰ ਸਕਦਾ ਹੈ। ਇਹਦੇ ਵਿੱਚ ਕਿਤੇ ਨਾ ਕਿਤੇ ਫਾਈਨੈਂਸ਼ੀਅਲ ਫੈਕਟਰ ਥੋੜ੍ਹਾ ਜਿਹਾ ਘੱਟ ਜਾਂਦਾ ਹੈ, ਕਿਉਂਕਿ ਯੂ ਆਰ ਆਲਰੇਡੀ ਵਰਕਿੰਗ ਫੁੱਲ ਟਾਈਮ, ਸੋ ਯੂ ਹੈਵ ਯੂਰ ਪੇ ਚੈਕਸ ਕਮਿੰਗ ਐਵਰੀ 2 weeks, ਸੋ ਤੁਹਾਨੂੰ ਸੈਟਲਮੈਂਟ ਫੰਡਸ ਆਰ ਈਜ਼ੀ ਟੂ ਪ੍ਰੂਵ। ਦੈਨ ਉਹ ਤੋਂ ਬਾਅਦ ਆ ਜਾਂਦੇ ਆ ਜਿਹੜੇ ਡਾਇਰੈਕਟ ਵਿਆਹ ਕਰਾਉਂਦੇ ਨੇ, ਦੇ ਗੈਟ ਮੈਰਿਡ ਟੂ ਅ PR ਔਰ ਅ ਸਿਟੀਜ਼ਨ। ਸੋ ਉਹਦੇ ਵਿੱਚ ਤੁਸੀਂ ਵਰਕ ਪਰਮਿਟ ਨਹੀਂ ਲੈਂਦੇ ਇਫ ਯੂ ਆਰ ਅਪਲਾਈਂਗ ਫਰੋਮ ਆਊਟਸਾਈਡ ਕੈਨੇਡਾ। ਸੋ ਉਹਦੇ ਵਿੱਚ ਡਾਇਰੈਕਟਲੀ ਤੁਸੀਂ PR ਅਪਲਾਈ ਕਰਦੇ ਹੋ ਐਜ਼ ਅ ਸਪਾਊਸ ਆਫ ਅ PR ਔਰ ਅ ਸਿਟੀਜ਼ਨ। ਬਟ ਹਾਊਐਵਰ ਜੇ ਤੁਸੀਂ ਕੈਨੇਡਾ ਦੇ ਵਿੱਚ ਰਹਿੰਦੇ ਹੋ ਐਂਡ ਦੈਨ ਯੂ ਗੈਟ ਮੈਰਿਡ ਟੂ ਅ PR ਔਰ ਅ ਸਿਟੀਜ਼ਨ, ਦੈਨ ਯੂ ਕੈਨ ਅਪਲਾਈ ਫॉर PR ਐਜ਼ ਵੈਲ ਐਜ਼ ਵਰਕ ਪਰਮਿਟ ਐਟ ਦ ਸੇਮ ਟਾਈਮ। ਸੋ ਇਹ ਜਿਹੜੇ ਹੈਗੇ 4 ਡਿਫਰੈਂਟ ਕੈਟੇਗਰੀਜ਼ ਨੇ ਫॉर ਸਪਾਊਸਿਸ ਟੂ ਜੁਆਇਨ ਦੇਅਰ ਅਦਰ ਹਾਫ ਇਨ ਕੈਨੇਡਾ। ਓਕੇ, ਤਾਂ ਮਤਲਬ ਇਹ ਹੈ ਕਿ ਆਪਣੇ ਅਗੇਨ ਜੇ ਆਪਾਂ ਫੈਕਟਰਸ ਡਿਸਕਸ ਕਰੀਏ ਤਾਂ ਤੁਹਾਡੇ ਡਾਕੂਮੈਂਟਸ ਇਨ ਪਲੇਸ, ਤੁਹਾਡੇ ਫਾਈਨੈਂਸਿਸ ਇਨ ਪਲੇਸ, ਐਂਡ ਮੇਕ ਸ਼ੋਰ ਕਿ ਤੁਹਾਡਾ ਐਕਸਪੀਰੀਅੰਸ ਹੈ ਜਾਂ ਤੁਹਾਡੇ ਕੋਲ ਗੁੱਡ ਆਈਲ ਸਕੋਰ ਹੈ ਇਨ ਐਨੀ ਕੇਸ। तो आई थिंक वी हैव डिस्कस्ड ऑल द वीज़ाज़ फॉर टुडे, पर जे मैं कुछ मिस कर रही होवां, कुछ ऐसा इंपॉर्टेंट दैट यू वांट टू टेल योर व्यूअर्स कि इदां भी तुसी कर सकते हो, या कोई होर स्पेशल थिंग दैट आई माइट हैव मिस, तुसी सानू दस सकते हो प्लीज़? Yeah, one thing that I would really want to discuss here is AIP. एक program हैगा that's also very unique. It's kind of like tier to peer जिਵੇਂ unique हैगा, उमें Atlantic immigration program हैगा. This is for Atlantic provinces only: New Brunswick, Nova Scotia, Prince Edward Island, Newfoundland and Labrador. So ਜੇ ਤੁਸੀਂ ਇਹਨਾਂ provinces ਦੇ ਵਿੱਚ ਕੰਮ ਕਰਦੇ ਹੋ ਤੇ ਤੁਹਾਡਾ employer is a designated employer, ਇਹਦੇ ਵਿੱਚ designation ਹੁੰਦੀ ਹੈ employer ਦੀ, then they have a letter of endorsement. ਜੇ ਤੁਹਾਡੇ ਇੰਪਲੋਇਰ ਕੋਲ ਉਹ ਹੈਗੀ ਹੈ ਜਾਂ ਉਹ ਅਪਲਾਈ ਕਰ ਸਕਦਾ ਤੁਹਾਡੇ ਬਿਹਾਫ 'ਤੇ ਤੁਹਾਨੂੰ PR ਦਿਵਾਉਣ ਵਾਸਤੇ, ਦੈਨ ਦਿਸ ਪ੍ਰੋਸੈਸ ਗਿਵਸ ਯੂ PR ਡਾਇਰੈਕਟਲੀ। ਤੁਸੀਂ PNP ਅਪਲਾਈ ਨਹੀਂ ਕਰਦੇ ਹੋ, ਜਸਟ ਵਿਦ 1 year of experience you apply for PR directly, ਤੇ ਇਹਦਾ ਪ੍ਰੋਸੈਸਿੰਗ ਇਜ਼ ਵੈਰੀ ਫਾਸਟ। ਆਈ ਰੀਸੈਂਟਲੀ ਡਿਡ ਵਨ, ਉਹਨਾਂ ਦੀ ਅਰਾਊਂਡ 3 to 4 months ਦੇ ਵਿੱਚ PR ਆ ਗਈ ਹੈ। ਸੋ ਆਈ ਵੁੱਡ ਰੀਅਲੀ ਰਿਕਮੈਂਡ, ਜੇ ਤੁਸੀਂ ਅਟਲਾਂਟਿਕ ਪ੍ਰੋਵਿੰਸ ਦੇ ਵਿੱਚ ਹੈਗੇ ਹੋ ਜਾਂ ਯੂ ਆਰ ਪਲੈਨਿੰਗ ਟੂ ਮੂਵ, ਦੈਨ ਟਰਾਈ ਟੂ ਫਾਈਂਡ ਅ employer who is designated. ਇਹਦੀ designation list ਵੀ online ਹੈਗੀ ਹੈ, you can go to Google and find a designation list of Atlantic provinces. ਉਹਦੇ ਵਿੱਚ ਤੁਸੀਂ ਆਪਣਾ employer ਦੇਖ ਸਕਦੇ ਹੋ ਕਿ ਉਹ ਹੈਗਾ ਲਿਸਟ। ਜੇ ਉਹ ਹੈਗਾ then definitely go for it, get 1 year of experience. and also ਇਹਦੇ ਵਿੱਚ ਇੱਕ ਹੋਰ ਵਧੀਆ ਐਡਵਾਂਟੇਜ ਹੈਗੀ ਹੈ, ਤੁਸੀਂ ਆਪਣਾ ਪੁਰਾਣਾ ਐਕਸਪੀਰੀਅੰਸ ਵੀ ਯੂਜ਼ ਕਰ ਸਕਦੇ ਹੋ। they just said you need 1 year of experience, not necessarily from that province. so ਤੁਸੀਂ if you already have experience, go into that province, find a designated employer, get a job offer, start working for him, and then you apply for PR. So it's a really good process if somebody wants to go through that. ਓਕੇ, ਮਤਲਬ ਹੁਣ ਤੱਕ ਦਾ ਇਹ ਸਭ ਤੋਂ ਫਾਸਟੈਸਟ PR ਦਾ ਪ੍ਰੋਸੈਸ ਹੈ, ਲਾਈਕ 3 to 4 months ਇਜ਼ In my experience. ਹਾਂਜੀ Yeah. ਚਲੋ, ਕਾਫੀ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਕਾਫੀ ਇੰਪੋਰਟੈਂਟ ਇਨਫੋਰਮੇਸ਼ਨ ਸਾਨੂੰ ਮਿਲੀ ਹੈ। ਸਾਡੇ ਨਾਲ ਬਣੇ ਰਹਿਣ ਲਈ ਥੈਂਕ ਯੂ ਸੋ ਮਚ, ਤੇ ਅਸੀਂ ਉਮੀਦ ਕਰਦੇ Thank you so much ਤੁਸੀਂ ਮੈਨੂੰ ਜੀ ਇੰਨੀ ਚੰਗੀ opportunity ਦਿੱਤੀ to talk about the immigration processes in details, and I really felt very good personally to talk about it. ਅਸੀਂ ਉਮੀਦ ਕਰਦੇ ਹਾਂ ਕਿ ਆਪਾਂ ਦੁਬਾਰਾ ਐਸਾ ਸੈਗਮੈਂਟ ਫੇਰ ਕਰੀਏ ਤੇ ਦੁਬਾਰਾ ਜੁੜਾਂਗੇ ਅਸੀਂ ਤੁਹਾਡੇ ਨਾਲ। ਫਿਲਹਾਲ ਦੀ ਘੜੀ ਅੱਜ ਦੇ ਸੈਗਮੈਂਟ ਵਿੱਚ ਬਸ ਇੰਨਾ ਹੀ। ਤੁਸੀਂ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਰਸ਼ਮੀਨ ਕੌਰ, ਤੁਸੀਂ ਦੇਖ ਰਹੇ ਹੋ TV ਪੰਜਾਬ।